ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਤੁਹਾਡਾ ਸਾਰਿਆਂ ਦਾ ਜੋਤਿਸ਼ ਦੇ ਸਭ ਤੋਂ ਖਾਸ ਤੇ ਪੋਪੂਲਰ ਸ਼ੋਅ ਤੁਹਾਡੇ ਸਿਤਾਰੇ PTC ਦੇ ਉੱਤੇ ਤਹਿ ਦਿਲੋਂ ਸਵਾਗਤ ਕਰਦੀ ਹਾਂ। ਆਪਣੇ ਮੈਂਟੋਰ, ਆਪਣੇ ਗਾਈਡ, ਆਪਣੇ ਫਾਦਰ ਐਸਟ੍ਰੋਲੋਜਰ ਡਾਕਟਰ ਪ੍ਰੇਮ ਕੁਮਾਰ ਸ਼ਰਮਾ ਜੀ ਦੀ ਗਾਈਡੈਂਸ ਨਾਲ ਮੈਂ ਡਿਸਕਸ ਕਰੂੰਗੀ ਦਿਨ ਦਾ ਪੰਚਾਂਗ ਤੇ ਰਾਸ਼ੀਫਲ। ਸਭ ਤੋਂ ਪਹਿਲਾਂ ਅੱਜ ਦਾ ਪੰਚਾਂਗ। ਅੱਜ ਹੈ 28 ਅਗਸਤ 2024 ਤੇ ਦਿਨ ਹੈ ਬੁੱਧਵਾਰ, ਯਾਨੀ ਵੈਂਸਡੇ। ਕ੍ਰਿਸ਼ਨ ਪੱਖ ਦਸ਼ਮੀ ਤਿਥੀ ਰਹੇਗੀ ਸਾਰਾ ਦਿਨ। ਅੱਜ ਗੰਡਮੂਲ ਨਹੀਂ ਹੈ, ਅੱਜ ਪੰਚਕ ਵੀ ਨਹੀਂ ਹੈ। ਗੱਲ ਕਰੀਏ ਰਾਹੂ ਕਾਲ ਦੀ ਤੇ ਦੁਪਹਿਰ ਦੇ 12:21 ਤੋਂ ਲੈ ਕੇ ਦੁਪਹਿਰ ਦੇ 1:57 ਤੱਕ ਦਾ ਸਮਾਂ ਜਿਹੜਾ ਹੈ ਉਹ ਰਾਹੂ ਕਾਲ ਦਾ ਹੈ। ਅੱਜ ਦਾ ਸਭ ਤੋਂ ਸ਼ੁਭ ਸਮਾਂ, ਕੋਈ ਜ਼ਰੂਰੀ ਕੰਮ ਤੁਸੀਂ ਕਰਨਾ ਹੈ, ਕੋਈ ਇੰਪੋਰਟੈਂਟ ਡਿਸੀਜਨ ਤੁਸੀਂ ਲੈਣਾ ਹੈ, ਤੇ ਸਭ ਤੋਂ ਸ਼ੁਭ ਸਮਾਂ ਜਿਹੜਾ ਹੈ ਉਹ ਰਹੇਗਾ ਸ਼ਾਮ ਦੇ 5:10 ਤੋਂ ਲੈ ਕੇ ਸ਼ਾਮ ਦੇ 6:46 ਤੱਕ। ਹੁਣ ਗੱਲ ਕਰਾਂਗੇ ਰਾਸ਼ੀਫਲ ਦੀ। ਏਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਵਾਸਤੇ ਵਰਕ ਲਾਈਫ ਤਾਂ ਅੱਜ ਵਧੀਆ ਨਜ਼ਰ ਆ ਰਹੀ ਹੈ। ਆਫਿਸ ਵਿੱਚ ਚੰਗੀ ਚੀਜ਼ਾਂ ਸੁਣਨ ਨੂੰ ਮਿਲਣਗੀਆਂ, ਚੰਗੀ ਖਬਰਾਂ ਸੁਣਨ ਨੂੰ ਮਿਲਣਗੀਆਂ। ਇਨਫੈਕਟ ਤੁਹਾਡੀ ਪਰਫਾਰਮੈਂਸ ਵੀ ਵਧੀਆ ਰਹਿਣਗੀ, ਸੀਨੀਅਰ ਤੁਹਾਡੇ ਕੋਲ ਕੰਮ ਤੋਂ ਖੁਸ਼ ਰਹਿਣ। ਫੈਮਿਲੀ ਕੋਈ ਡਿਸਟਰਬੈਂਸ ਚੱਲ ਰਹੀ ਸੀ, ਕੋਈ ਵਾਦ ਵਿਵਾਦ ਕਿਸੇ ਗੱਲ ਨੂੰ ਲੈ ਕੇ ਚੱਲ ਰਿਹਾ ਸੀ, ਤੇ ਹੁਣ ਚੀਜ਼ਾਂ ਤੁਹਾਡੇ ਮਰਜ਼ੀ ਦੇ ਅਕੋਰਡਿੰਗਲੀ ਤੁਹਾਡੇ ਫੇਵਰ 'ਚ ਸੈਟਲ ਹੁੰਦੀਆਂ ਨਜ਼ਰ ਆ ਰਹੀਆਂ। ਅਕੈਡਮਿਕ ਫਰੰਟ ਦੇ ਉੱਤੇ ਸਟੂਡੈਂਟਸ ਥੋੜ੍ਹੇ ਜਿਹੜੇ ਹੈ ਅਨਸੈਟਿਸਫਾਈਡ ਰਹਿ ਸਕਦੇ ਨੇ ਪਰਫਾਰਮੈਂਸ ਨੂੰ ਲੈ ਕੇ, ਤੁਹਾਨੂੰ ਇਨਸਿਕਿਉਰਿਟੀਜ਼ ਪਰੇਸ਼ਾਨ ਕਰ ਸਕਦੀਆਂ ਨੇ, ਪਰ ਜਦੋਂ ਵੀ ਇਹੋ ਜਿਹੀ ਸਿਚੁਏਸ਼ਨ ਹੋਵੇ ਆਪਣੇ ਟੀਚਰਸ, ਆਪਣੇ ਮੈਂਟਰਸ ਨਾਲ ਟਾਈਮ ਜ਼ਰੂਰ ਸਪੈਂਡ ਕਰਨਾ। ਕੋਈ ਮੈਰਿਜ ਪ੍ਰਪੋਜ਼ਲ ਨੂੰ ਲੈ ਕੇ ਵੀ ਅੱਜ ਡਿਸੀਜਨ ਜਿਹੜਾ ਹੈ ਉਹ ਲਿੱਤਾ ਜਾ ਸਕਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 4, ਲੱਕੀ ਕਲਰ ਰਹੇਗਾ ਪਰਪਲ, ਤੇ ਤੁਸੀਂ ਉਪਾਅ ਕੀ ਕਰਨਾ, ਮੱਥੇ ਦੇ ਉੱਤੇ ਚੰਦਨ ਦਾ ਤਿਲਕ ਲਗਾ ਕੇ ਰੱਖ। ਟੌਰਸ ਯਾਨੀ ਵਿਸ਼ਵ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਸਿਹਤ ਦੇ ਮਾਮਲੇ 'ਚ ਕਿਸੇ ਵੀ ਪ੍ਰਕਾਰ ਦੇ ਐਕਸੈਸਿਸ ਤੋਂ ਦੂਰ ਰਹਿਣਾ, ਨਾ ਓਵਰ ਈਟਿੰਗ ਕਰਨੀ ਹੈ, ਨਾ ਅੱਜ ਓਵਰ ਰਿਲੈਕਸ ਕਰਨਾ, ਨਾ ਓਵਰ ਵਰਕਆਊਟ ਕਰਨਾ, ਤੇ ਨਾ ਹੀ ਕਿਸੇ ਵੀ ਪ੍ਰਕਾਰ ਦਾ ਅੱਜ ਕਿਤੇ ਵੀ ਅੱਜ ਜਿਹੜਾ ਹੈ ਐਕਸੈਸਿਸ ਤੋਂ ਦੂਰ ਰਹਿਣਾ। ਵਰਕ ਪਲੇਸ ਦੇ ਉੱਤੇ ਓਵਰਆਲ ਤੁਹਾਡੀ ਪਰਫਾਰਮੈਂਸ ਸ਼ਾਨਦਾਰ ਰਹੇਗੀ। ਵਕੇਸ਼ਨ ਤੇ ਜਾਣਾ ਤੁਹਾਡੇ ਵਾਸਤੇ ਕਾਫੀ ਮੈਮੋਰੇਬਲ ਸਾਬਿਤ ਹੋਏਗਾ, ਕਿਸੇ ਵੀ ਬਿਨਾਂ ਕਿਸੇ ਅੜਚਨ ਤੋਂ ਅੱਜ ਟ੍ਰਿਪ ਜਿਹੜਾ ਹੈ ਤੁਹਾਡਾ ਕੰਪਲੀਟ ਹੋ ਸਕਦਾ। ਜਿਹੜੇ ਬੱਚੇ ਵਿਦੇਸ਼ ਜਾ ਕੇ ਪੜ੍ਹਾਈ ਕਰਨਾ ਚਾਹ ਰਹੇ ਸੀ, ਤੁਹਾਨੂੰ ਚੰਗੀ ਓਪਰਚੁਨਿਟੀ ਹੁਣ ਮਿਲ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 22, ਲੱਕੀ ਕਲਰ ਰਹੇਗਾ ਗ੍ਰੀਨ, ਤੇ ਤੁਸੀਂ ਉਪਾਅ ਕੀ ਕਰਨਾ, 4 ਨਵੇਂ ਗ੍ਰੀਨ ਪਲਾਂਟਸ ਲੈਣੇ ਨੇ ਘਰ ਦੇ ਮੇਨ ਡੋਰ ਦੇ ਉੱਤੇ, ਬਾਹਰ ਵਾਲੇ ਸਾਈਡ ਤੁਸੀਂ ਰੱਖਦੇ ਨੇ। ਜੈਮਿਨਾ ਯਾਨੀ ਮਿਥੁਨ ਰਾਸ਼ੀ ਵਾਲਿਆਂ ਵਾਸਤੇ ਵਧੀਆ ਪ੍ਰੋਫੈਸ਼ਨਲ ਫਰੰਟ ਅੱਜ ਨਜ਼ਰ ਆ ਰਹੇ ਹੈ, ਤੁਸੀਂ ਆਪਣੇ ਕੰਮ ਨਾਲ ਆਪਣੀ ਛਵੀ ਨੂੰ ਹੋਰ ਸਟਰੋਂਗ ਕਰ ਸਕੋਗੇ। ਅੱਜ ਕੋਈ ਬਿਮਾਰੀ ਤੋਂ ਜਿਹੜੀ ਹੈਲਥ ਇਸ਼ੂਜ਼ ਨੂੰ ਲੈ ਕੇ ਤੁਹਾਨੂੰ ਪਰੇਸ਼ਾਨੀ ਚੱਲ ਰਹੀ ਸੀਗੀ, ਉਹਨਾਂ ਤੋਂ ਵੀ ਰਾਹਤ ਮਿਲ ਸਕਦੀ ਹੈ, ਕਿਸੇ ਬਿਮਾਰੀ ਨੂੰ ਅੱਜ ਜੜ ਤੋਂ ਖਤਮ ਕੀਤਾ ਜਾ ਸਕਦਾ ਹੈ। ਆਪਣਾ ਘਰ ਲੈਣ ਦਾ ਸਪਨਾ, ਆਪਣੀ ਪ੍ਰੋਪਰਟੀ ਨੂੰ ਬੁੱਕ ਕਰਨ ਦਾ ਸਪਨਾ ਤੁਹਾਡੇ 'ਚੋਂ ਕਈ ਲੋਕਾਂ ਦਾ ਅੱਜ ਪੂਰਾ ਹੋ ਸਕਦਾ ਹੈ। ਆਪਣੇ ਲਾਈਫ ਪਾਰਟਨਰ ਨੂੰ ਸਪੈਸ਼ਲ ਫੀਲ ਕਰਾਉਣਾ ਤੁਹਾਡੇ ਹੱਥ 'ਚ, ਤੇ ਤੁਹਾਨੂੰ ਜ਼ਰੂਰ ਕਰਾਉਣਾ ਚਾਹੀਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 8, ਲੱਕੀ ਕਲਰ ਰਹੇਗਾ ਵਾਈਟ, ਤੇ ਤੁਸੀਂ ਉਪਾਅ ਕੀ ਕਰਨਾ, ਸ਼੍ਰੀ ਦੁਰਗਾ ਚਾਲੀਸਾ ਦਾ ਪਾਠ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਤੁਹਾਡੀ ਆਮਦਨੀ ਦੀ ਹੁਣ ਇਨਕਮ ਦੇ ਸੋਰਸਿਸ ਜਿਹੜੇ ਨੇ ਇੰਪਰੂਵ ਹੋਣਗੇ, ਇਨਕਮ ਦਾ ਫਲੋ ਜਿਹੜਾ ਹੈ ਵਧੇਗਾ। ਸਿਹਤ ਸੰਬੰਧਿਤ ਬਿਨਾਂ ਬੇਫਜ਼ੂਲ ਦੀ ਟੈਨਸ਼ਨ ਨਹੀਂ ਲੈਣੀ ਚਾਹੀਦੀ, ਸਿਹਤ ਆਪਣੀ ਅਤੇ ਘਰ ਪਰਿਵਾਰ 'ਚ ਸਭ ਦੀ ਠੀਕ ਠਾਕ ਨਜ਼ਰ ਆ ਰਹੀ ਹੈ। ਪ੍ਰੋਫੈਸ਼ਨਲ ਫਰੰਟ ਦੇ ਉੱਤੇ ਤੁਸੀਂ ਜਿੰਨੀ ਮਿਹਨਤ ਕਰ ਰਹੇ ਹੋ ਹੁਣ ਉਹਦਾ ਰਿਵਾਰਡ ਵੀ ਤੁਹਾਨੂੰ ਮਿਲੇਗਾ, ਤੁਹਾਡੇ ਸੀਨੀਅਰਸ ਤੁਹਾਡੇ ਕੰਮ ਤੋਂ ਖੁਸ਼ ਰਹਿਣਗੇ, ਕਿਸੇ ਇੰਪੋਰਟੈਂਟ ਕਾਨਫਰੰਸ ਦੇ ਵਿੱਚ ਜਾਂ ਕਿਸੇ ਪ੍ਰੈਜੈਂਟੇਸ਼ਨ ਦਾ ਤੁਹਾਨੂੰ ਹਿੱਸਾ ਬਣਾਇਆ ਜਾ ਸਕਦਾ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 1, ਲੱਕੀ ਕਲਰ ਰਹੇਗਾ ਮਰੂਨ, ਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਜ਼ਰੂਰਤਮੰਦ ਲੇਡੀ ਨੂੰ ਸ਼ਿੰਗਾਰ ਦਾ ਸਮਾਨ ਦੇਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ।
ਲੀਓ ਯਾਨੀ ਸਿੰਘ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਆਪਣੇ ਰੂਟੀਨ ਵਿੱਚ ਐਕਸਰਸਾਈਜ਼ ਨੂੰ ਸ਼ਾਮਿਲ ਕਰਨਾ ਬੇਹੱਦ ਜ਼ਰੂਰੀ ਹੈ। ਬਾਕੀ ਸਾਰੀ ਚੀਜ਼ਾਂ ਮੈਨੇਜ ਹੋ ਸਕਦੀਆਂ ਨੇ, ਜ਼ਰੂਰਤ ਹੈ ਤੇ ਥੋੜ੍ਹਾ ਜਿਹਾ ਆਪਣਾ ਇੰਟਰਸਟ ਦਿਖਾਉਣ ਦੀ ਐਕਸਰਸਾਈਜ਼ਿੰਗ ਵੱਲ, ਤਾਂ ਕਿ ਫਿਟਨੈਸ ਲੈਵਲਸ ਵੀ ਬਰਕਰਾਰ ਰਹਿਣ। ਫੈਮਿਲੀ ਤੋਂ ਜੁੜੀ ਹੋਈ ਕੋਈ ਚੰਗੀ ਖਬਰ ਅੱਜ ਸੁਣਨ ਨੂੰ ਮਿਲ ਸਕਦੀ ਹੈ, ਕਿਸੇ ਯੰਗਸਟਰ ਦੀ ਅਚੀਵਮੈਂਟ ਨੂੰ ਵੀ ਸੈਲੀਬ੍ਰੇਟ ਕਰਨ ਦਾ ਮੌਕਾ ਮਿਲ ਸਕਦਾ ਹੈ। ਅੱਜ ਜਿਹੜਾ ਹੈ ਪੜ੍ਹਾਈ ਵਿੱਚ ਤੁਹਾਨੂੰ ਕਿਸੇ ਦੀ ਹੈਲਪ ਮਿਲ ਸਕਦੀ ਹੈ, ਕੋਈ ਡਾਊਟਸ ਤੁਹਾਡੇ ਚੱਲ ਰਹੇ ਸੀਗੇ ਤੇ ਤੁਹਾਡੇ ਪੀਅਰ ਗਰੁੱਪ ਨਾਲ ਉਹ ਡਾਊਟ ਮਿਲ ਕੇ ਉਹ ਡਾਊਟਸ ਕਲੀਅਰ ਕੀਤੇ ਜਾ ਸਕਦੇ ਨੇ। ਅੱਜ ਕਿਸੇ ਸ਼ਖਸ ਨਾਲ ਮੁਲਾਕਾਤ ਵੀ, ਪਹਿਲੀ ਮੁਲਾਕਾਤ ਵੀ ਕਾਫੀ ਇੰਪ੍ਰੈਸਿਵ ਸਾਬਿਤ ਹੋ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 9, ਲੱਕੀ ਕਲਰ ਰਹੇਗਾ ਬੇਬੀ ਪਿੰਕ, ਤੇ ਤੁਸੀਂ ਉਪਾਏ ਕੀ ਕਰਨਾ, ਇੱਕ ਛੋਟਾ ਜਿਹਾ ਫਿਟਕੜੀ ਦਾ ਪੀਸ ਲੈਣਾ, ਲਾਲ ਕੱਪੜੇ ਚ ਉਹਨੂੰ ਬੰਨ ਦੇਣਾ, ਘਰ ਦੇ ਮੇਨ ਡੋਰ ਦੇ ਉੱਤੇ ਤੁਸੀਂ ਟੰਗ ਦੇਣਾ। ਵਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ, ਜਿਹੜੇ ਲੋਕੀ ਵਾਪਸ ਸ਼ੇਪ ਚ ਆਉਣਾ ਚਾਹੁੰਦੇ ਸੀ, ਵੇਟ ਲਾਸ ਵਾਸਤੇ ਟਰਾਈ ਕਰ ਰਹੇ ਸੀਗੇ, ਤੇ ਥੋੜੀ ਜਿਹੀ ਸੀਰੀਅਸਨੈਸ ਹੋਰ ਵਧਾਉਣ ਦੀ ਜ਼ਰੂਰਤ ਹੈ। ਅੱਜ ਵਰਕ ਫਰੰਟ ਦੇ ਉੱਤੇ ਦਿਨ ਬੇਹੱਦ ਖਾਸ ਨਜ਼ਰ ਆ ਰਿਹਾ ਹੈ, ਪ੍ਰਮੋਸ਼ਨ ਤੋਂ ਜੁੜੀ ਹੋਈ ਖਬਰ ਵੀ ਸੁਣਨ ਨੂੰ ਮਿਲ ਸਕਦੀ ਹੈ। ਅੱਜ ਅਕੈਡਮਿਕ ਫਰੰਟ ਦੇ ਉੱਤੇ ਸਟੂਡੈਂਟਸ ਦੇ ਉੱਤੇ ਪ੍ਰੈਸ਼ਰ ਥੋੜ੍ਹਾ ਵਧੇਗਾ, ਲੋਡ ਜਿਹੜਾ ਹੈ ਮਹਿਸੂਸ ਹੋਏਗਾ, ਸਟ੍ਰੈਸ ਲੈਣਾ ਨਹੀਂ ਹੈ, ਸਟ੍ਰੈਸ ਨੂੰ ਘੱਟ ਕਿੱਦਾਂ ਕੀਤਾ ਜਾਵੇ, ਟਾਈਮ ਮੈਨੇਜਮੈਂਟ ਦੇ ਉੱਤੇ ਧਿਆਨ ਦੇਣਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 7, ਲੱਕੀ ਕਲਰ ਰਹੇਗਾ ਸੈਫਰਨ ਯਾਨੀ ਕੇਸਰੀਆ, ਤੇ ਤੁਸੀਂ ਉਪਾਏ ਕੀ ਕਰਨਾ, ਮਾਂ ਲਕਸ਼ਮੀ ਨੂੰ ਕਮਲ ਗੱਟੇ ਦੀ ਮਾਲਾ ਜ਼ਰੂਰ ਅਰਪਣ ਕਰਨੀ ਹੈ ਅੱਜ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਕਿਸੇ ਡੀਲ ਤੋਂ ਵੱਡਾ ਫਾਇਦਾ ਹੋਣ ਦੀ ਹੁਣ ਉਮੀਦ ਕੀਤੀ ਜਾ ਸਕਦੀ ਹੈ। ਪ੍ਰੋਫੈਸ਼ਨਲ ਫਰੰਟ ਦੇ ਉੱਤੇ ਸਮਾਂ ਜਿਹੜਾ ਹੈ ਉਹ ਫੇਵਰੇਬਲ ਨਜ਼ਰ ਆ ਰਿਹਾ ਹੈ। ਪ੍ਰੋਪਰਟੀ ਫਰੰਟ ਦੇ ਉੱਤੇ ਜ਼ਰੂਰ ਉਤਾਰ ਚੜਾਵ ਜਿਹੜੇ ਹੈ ਉਹ ਬਣੇ ਰਹਿ ਸਕਦੇ ਨੇ, ਪਰ ਹਾਂ ਕਿਤੇ ਨਾ ਕਿਤੇ ਗਰੋਥ ਦੇ ਚਾਂਸਿਸ ਵੀ ਤੁਹਾਡੇ ਵਾਸਤੇ ਨਜ਼ਰ ਆ ਰਹੇ ਨੇ। ਜ਼ਰੂਰਤ ਹੈ ਤੇ ਆਪਣੇ ਡਿਸੀਜਨਸ ਨੂੰ ਲੈ ਕੇ ਕਮਿਟਮੈਂਟ ਦਿਖਾਉਣ ਦੀ। ਅੱਜ ਪਾਰਟਨਰ ਦੇ ਰਿਸ਼ਤੇ, ਪਾਰਟਨਰ 'ਚ ਰਿਸ਼ਤੇ ਨੂੰ ਲੈ ਕੇ ਮਜ਼ਬੂਤੀ ਵੀ ਆਏਗੀ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 6, ਲੱਕੀ ਕਲਰ ਰਹੇਗਾ ਬਲੂ, ਤੇ ਤੁਸੀਂ ਉਪਾਏ ਕੀ ਕਰਨਾ ਹੈ, 800 ਗ੍ਰਾਮ ਚਨੇ ਦੀ ਦਾਲ ਕਿਸੇ ਵੀ ਜ਼ਰੂਰਤਮੰਦ ਸ਼ਖਸ ਨੂੰ ਜ਼ਰੂਰ ਦੇਣੀ ਹੈ ਅੱਜ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਸਭ ਕੁਝ ਠੀਕ ਠਾਕ ਨਜ਼ਰ ਆ ਰਿਹਾ, ਜ਼ਰੂਰਤ ਹੈ ਤੇ ਤੁਹਾਨੂੰ ਆਪਣੇ ਫਿਟਨੈਸ ਦੇ ਵੱਲ ਹੁਣ ਧਿਆਨ ਦੇਣ ਦੀ। ਆਮਦਨੀ ਦੇ ਜ਼ਰੀਏ ਹੁਣ ਵਧਣ ਦੀ ਇਨਕਮ ਦਾ ਫਲੋ ਜਿਹੜਾ ਹੈ ਇੰਪਰੂਵ ਹੋਏਗਾ, ਤੇ ਇਸ ਕਰਕੇ ਪੈਸੇ ਨੂੰ ਲੈ ਕੇ ਤਾਂ ਬੇਫਜ਼ੂਲ ਦੀ ਟੈਨਸ਼ਨ ਤੁਹਾਨੂੰ ਨਹੀਂ ਲੈਣੀ ਚਾਹੀਦੀ। ਅੱਜ ਕਿਤੇ ਨਾ ਕਿਤੇ ਸਿੱਖਿਆ ਦੇ ਫਰੰਟ ਦੇ ਉੱਤੇ ਵੀ ਤੁਹਾਨੂੰ ਆਪਣੀ ਐਕਸਪੈਕਟੇਸ਼ਨ ਦੇ ਤੋਂ ਵਧੀਆ ਜਿਹੜੇ ਨੇ ਉਹ ਰਿਜ਼ਲਟਸ ਮਿਲ ਸਕਦੇ ਨੇ। ਨੈਗੇਟਿਵਿਟੀ ਤੋਂ ਜਿੰਨਾ ਦੂਰ ਰਿਹਾ ਜਾਵੇ ਤੇ ਪੋਜ਼ਿਟਿਵ ਚੀਜ਼ਾਂ 'ਚ ਆਪਣੇ ਆਪ ਨੂੰ ਇਨਵੋਲਵ ਕੀਤਾ ਜਾਵੇ, ਦਿਨ ਓਨਾ ਹੀ ਬਿਹਤਰ ਬਣ ਸਕਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 5, ਲੱਕੀ ਕਲਰ ਰਹੇਗਾ ਯੈਲੋ, ਤੇ ਤੁਸੀਂ ਉਪਾਏ ਕੀ ਕਰਨਾ, ਪਕਸ਼ੀਆਂ ਨੂੰ ਭਿੱਜੀ ਹੋਈ ਹਰੀ ਮੂੰਹ ਖਵਾਉਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਆਪਣੀ ਡਾਇਟ ਤੇ ਆਪਣੀ ਐਕਸਰਸਾਈਜ਼ ਨੂੰ ਲੈ ਕੇ ਹੁਣ ਤੁਸੀਂ ਥੋੜੇ ਹੋਰ ਕੌਨਸ਼ੀਅਸ ਹੋਵੋਗੇ। ਇਹ ਕੌਨਸ਼ੀਅਸਨੈਸ ਅਲਟੀਮੇਟਲੀ ਤੁਹਾਡੀ ਸਿਹਤ ਨੂੰ ਵਧੀਆ ਗ੍ਰਾਫ ਤੁਹਾਡੇ ਵਾਸਤੇ ਬਣਾਏਗੀ। ਨਵੇਂ ਬਿਜ਼ਨਸ ਨੂੰ ਹਲੇ ਸਪੀਡ ਫੜਨ ਵਾਸਤੇ ਥੋੜਾ ਜਿਹਾ ਟਾਈਮ ਲੱਗੇਗਾ, ਇਸ ਕਰਕੇ ਆਪਣੀ ਪੇਸ਼ੈਂਸ ਨੂੰ ਬਣਾ ਕੇ ਚੱਲਣਾ। ਸ਼ਾਰਟ ਟ੍ਰਿਪ ਦਾ ਜਾਂ ਪਲਾਨ ਜਿਹੜਾ ਹੈ ਉਹ ਕੀਤਾ ਜਾ ਸਕਦਾ ਹੈ, ਕੋਈ ਛੁੱਟੀ ਤੁਸੀਂ ਲੈਣਾ ਚਾਹੁੰਦੇ ਸੀ ਤੇ ਬੌਸ ਕੋਲੋਂ ਉਹ ਵੀ ਮਨਜ਼ੂਰੀ ਤੁਹਾਨੂੰ ਮਿਲ ਸਕਦੀ ਹੈ। ਵਿਵਾਹਿਕ ਜੀਵਨ ਵਿੱਚ ਓਵਰਆਲ ਸੁੱਖ ਸ਼ਾਂਤੀ ਬਣੀ ਰਹੇਗੀ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 18, ਲੱਕੀ ਕਲਰ ਰਹੇਗਾ ਪੀਚ, ਤੇ ਤੁਸੀਂ ਉਪਾਏ ਕੀ ਕਰਨਾ, ਆਦਿੱਤੇ ਹਿਰਦੇ ਸਤੋਤਰ ਦਾ ਪਾਠ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਸਿਹਤ ਤੇ ਫਿਟਨੈਸ ਨੂੰ ਇੰਪੋਰਟੈਂਸ ਦੇਣਾ, ਪ੍ਰਾਇਰਟਾਈਜ਼ ਕਰਨਾ ਹੁਣ ਬੇਹੱਦ ਜ਼ਰੂਰੀ ਹੈ। ਮੌਸਮੀ ਐਲਰਜੀਜ਼ ਵੀ ਪਰੇਸ਼ਾਨ ਕਰ ਸਕਦੀਆਂ ਨੇ, ਪਰ ਜੇ ਘਰੇਲੂ ਨੁਸਖੇ ਪਹਿਲਾਂ ਹੀ ਅਪਣਾ ਕੇ ਚੱਲੀਏ, ਪ੍ਰੀਕੋਸ਼ਨਰੀ ਮੇਜਰਸ ਲੈ ਕੇ ਚੱਲੀਏ ਤੇ ਫਿਰ ਚੀਜ਼ਾਂ ਨੂੰ ਅਵੋਇਡ ਵੀ ਕੀਤਾ ਜਾ ਸਕਦਾ। ਫਾਈਨੈਂਸ਼ੀਅਲ ਫਰੰਟ ਦੇ ਉੱਤੇ ਸਟੇਬਿਲਿਟੀ ਆਉਣ ਦੇ ਸੰਕੇਤ ਨਜ਼ਰ ਆ ਰਹੇ ਨੇ, ਕੋਈ ਲੈਣ ਦੇਣ ਦੇ ਮਾਮਲੇ 'ਚ ਕਿਤੇ ਚੀਜ਼ਾਂ ਉਲਝੀਆਂ ਹੋਈਆਂ ਸੀ ਤੇ ਹੁਣ ਸੈਟਲ ਹੋਣਗੀਆਂ।
ਪੈਂਡਿੰਗ ਕੰਮ ਜਿਹੜੇ ਨੇ ਉਹ ਵਰਕ ਪਲੇਸ ਦੇ ਉੱਤੇ ਪੂਰਾ ਕਰਨ ਵਾਸਤੇ ਇੱਕ ਪ੍ਰਾਇਰਟਾਈਜ਼ ਕਰਨਾ ਚੀਜ਼ਾਂ ਨੂੰ ਜ਼ਰੂਰੀ ਹੋਏਗਾ। ਆਪਣੇ ਲਾਈਫ ਪਾਰਟਨਰ ਨਾਲ ਕੁਆਲਿਟੀ ਟਾਈਮ ਸਪੈਂਡ ਕਰਕੇ ਸਟ੍ਰੈਸ ਕਾਫੀ ਦੂਰ ਹੋਏਗਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 2, ਲੱਕੀ ਕਲਰ ਰਹੇਗਾ ਬੇਜ, ਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਜ਼ਰੂਰਤਮੰਦ ਸ਼ਖਸ ਨੂੰ ਸਪੈਸ਼ਲੀ ਹਰੇ ਰੰਗ ਦੇ ਕੱਪੜੇ ਦਾ ਦਾਨ ਦੇਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਐਕਵੇਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਜਿਹੜੇ ਲੋਕੀ ਆਰਟ ਨਾਲ, ਥੀਏਟਰ ਨਾਲ, ਸਟੇਜ ਦੇ ਉੱਤੇ ਜੁੜੇ ਹੋਏ ਜਿਹੜੇ ਲੋਕ ਨੇ, ਅੱਜ ਤੁਹਾਡੇ ਵਾਸਤੇ ਗਰੋਥ ਵਾਲਾ ਦਿਨ ਨਜ਼ਰ ਆ ਰਿਹਾ। ਨਵੀਂ ਓਪਰਚੁਨਿਟੀਜ਼ ਤੁਹਾਨੂੰ ਮਿਲ ਸਕਦੀ ਹੈ, ਪਹਿਚਾਣ ਮਿਲ ਸਕਦੀ ਹੈ, ਮਾਨ ਸਨਮਾਨ ਦੀ ਪ੍ਰਾਪਤੀ ਹੋ ਸਕਦੀ ਹੈ। ਬਿਜ਼ਨਸ ਵੀ ਹੁਣ ਤੇਜ਼ੀ ਨਾਲ ਅੱਗੇ ਵਧੇਗਾ। ਕੋਈ ਡੀਲ ਤੁਹਾਡੀ ਕਿਤੇ ਅਟਕੀ ਹੋਈ ਸੀ, ਫਸੀ ਹੋਈ ਸੀ, ਰੁਕੀ ਹੋਈ ਸੀ, ਹੁਣ ਉਹਦੇ ਵਿੱਚ ਵੀ ਤੁਹਾਨੂੰ ਮੂਵਮੈਂਟ ਨਜ਼ਰ ਆਏਗੀ। ਧਾਰਮਿਕ ਸਥਲ ਤੇ ਇਹਦੀ ਯਾਤਰਾ ਦੇ ਯੋਗ ਵੀ ਬਣਦੇ ਹੋਏ ਨਜ਼ਰ ਆ ਰਹੇ ਨੇ। ਧਰਮ ਕਰਮ ਦੇ ਕੰਮਾਂ ਨਾਲ ਜੁੜਨ ਵਾਸਤੇ ਵੀ ਅੱਜ ਦਾ ਦਿਨ ਖਾਸ ਰਹੇਗਾ। ਸਟੂਡੈਂਟਸ ਵਾਸਤੇ ਅੱਜ ਜਿਹੜਾ ਹੈ ਫੋਕਸ ਆਪਣਾ ਇੰਪਰੂਵ ਕਰਨ ਦੀ ਜ਼ਰੂਰਤ ਹੈ, ਡਿਸਟ੍ਰੈਕਸ਼ਨਸ ਤੋਂ ਦੂਰ ਰਹਿਣਾ ਚਾਹੀਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 7, ਲੱਕੀ ਕਲਰ ਰਹੇਗਾ ਰੈੱਡ, ਤੇ ਤੁਸੀਂ ਉਪਾਅ ਕੀ ਕਰਨਾ, ਪੀਲਾ ਕੱਦੂ ਕਿਸੇ ਵੀ ਧਰਮ ਸਥਲ ਤੇ ਜਾ ਕੇ ਦੇ ਆਉਣਾ। ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਈਸਿਸ ਯਾਨੀ ਮੀਨ ਦੀ। ਅੱਜ ਇਨਕਮ ਨੂੰ ਲੈ ਕੇ ਪਰੇਸ਼ਾਨ ਨਹੀਂ ਹੋਣਾ, ਇਨਕਮ ਘਟੇਗੀ ਨਹੀਂ, ਇਨਕਮ ਇੰਪਰੂਵ ਜ਼ਰੂਰ ਹੋ ਸਕਦੀ ਹੈ। ਕਮਿਸ਼ਨ ਏਜੰਟਸ ਜਿਹੜੇ ਨੇ ਉਹਨਾਂ ਵਾਸਤੇ ਅੱਜ ਗਰੋਥ ਦਾ ਸਮਾਂ ਨਜ਼ਰ ਆ ਰਿਹਾ, ਚੰਗੇ ਲੋਕਾਂ ਨਾਲ ਮੁਲਾਕਾਤ ਹੋਏਗੀ, ਚੰਗੀ ਡੀਲਸ ਵੀ ਅੱਜ ਫਾਈਨਲਾਈਜ਼ ਕੀਤੀ ਜਾ ਸਕਦੀਆਂ ਨੇ। ਫੈਮਿਲੀ ਨੂੰ ਲੈ ਕੇ ਕਿਸੇ ਗੱਲ ਪਿੱਛੇ ਛੋਟਾ ਮੋਟਾ ਤਣਾਅ ਪਰੇਸ਼ਾਨ ਕਰ ਸਕਦਾ ਹੈ, ਕੋਸ਼ਿਸ਼ ਕਰਨਾ ਹੈ ਕਿ ਫੈਮਿਲੀ ਫਰੰਟ ਦੇ ਉੱਤੇ ਲੋਅ ਪ੍ਰੋਫਾਈਲ ਹੋ ਕੇ ਚੱਲਣਾ ਹੈ। ਅਕੈਡਮਿਕ ਫਰੰਟ ਦੇ ਉੱਤੇ ਅੱਜ ਸਟੂਡੈਂਟਸ ਦੀ ਪਰਫੋਰਮੈਂਸ ਸ਼ਾਨਦਾਰ ਰਹੇਗੀ, ਕੋਈ ਰਿਜ਼ਲਟ ਤੁਸੀਂ ਉਮੀਦ ਕਰ ਰਹੇ ਹੋ ਤਾਂ ਤੁਹਾਡੀ ਐਕਸਪੈਕਟੇਸ਼ਨ ਤੋਂ ਵਧੀਆ ਆਉਣ ਦੀ ਵੀ ਅੱਜ ਉਮੀਦ ਕੀਤੀ ਜਾ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 17, ਲੱਕੀ ਕਲਰ ਰਹੇਗਾ ਬਰਾਊਨ, ਤੇ ਤੁਸੀਂ ਉਪਾਅ ਕੀ ਕਰਨਾ, ਇੱਕ ਤਾਂਬੇ ਦਾ ਸੁਰਾਖ ਵਾਲਾ ਪੈਸਾ ਲੈਣਾ, ਕਿਸੇ ਵੀ ਪਵਿੱਤਰ ਜਲ ਨਾਲ ਧੋ ਕੇ ਸਾਰਾ ਦਿਨ ਆਪਣੇ ਕੋਲੇ ਰੱਖਣਾ, ਪਰਸ 'ਚ ਵੀ ਰੱਖ ਸਕਦੇ ਹੋ, ਪੋਕਿਟ 'ਚ ਵੀ ਰੱਖ ਸਕਦੇ ਹੋ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਤੇ ਪੰਚਾਂਗ ਦੀ। ਉਦੋਂ ਤਾਈਂ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।